ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਈਕੋਸਿਕ ਦੀ ਟੀਮ ਅਤੇ ਨਾਲ ਸਾਡੇ ਨਾਲ ਜਿਹੜੇ ਸੋਮਿਲ ਜੀ ਨੇ ਦਿੱਲੀ ਤੋਂ ਆਏ ਨੇ, ਜਿਹੜੇ ਫੋਰੈਸਟ ਸਰਵੇਅਰ ਨੇ। ਸਪੈਸ਼ਲੀ ਅੱਜ ਅਸੀਂ ਇੱਥੇ ਜੋਗੀ ਪੀਰ ਮਾਨਸਾ ਦੇ ਵਿੱਚ, ਜਿਹੜੀ ਜੋਗੀ ਪੀਰ ਭੋਪਾਲ ਕਰਕੇ ਇੱਕ ਝਿੜੀ ਹੈ, ਜਿਹੜੀ ਕਿ ਸਦੀਆਂ ਤੋਂ ਕਹਿੰਦੇ ਇੱਥੇ ਮਾਨਤਾ ਕੋਈ ਇੱਥੇ ਲੱਕੜ ਵੀ ਨਹੀਂ ਤੋੜਦਾ, ਅਤੇ ਕਿਸੇ ਨਾ ਕਿਸੇ ਡਿਪਾਰਟਮੈਂਟ ਜਾਂ ਫਿਰ ਕਿਸੇ ਨਾ ਕਿਸੇ ਦੇਖ ਰੇਖ ਦੇ ਅੰਡਰ ਹੈ। ਅਤੇ ਜੋ ਅਸੀਂ ਅੱਜ ਫੋਰੈਸਟ ਪੰਜਾਬ ਦੀ ਸਰਵੇ ਕੀਤੀ ਹੈ, ਮੇਰੇ ਦੇਖਣ ਮੁਤਾਬਿਕ ਅਤੇ ਸਾਡੇ ਜਿਹੜੇ ਨੌਲੇਜੇਬਲ ਪਰਸਨ ਨੇ, ਰਿਸੋਰਸ ਪਰਸਨ ਨੇ, ਅੱਜ ਦੇ ਸੋਮਿਲ ਜੀ, 99.9% ਇੱਥੇ ਜਿਹੜੀ ਵਲੈਤੀ ਕਿੱਕਰ ਹੀ ਹੈ, ਜਿਹਦਾ ਕਿ ਪੰਜਾਬ ਨੂੰ ਕਦੇ ਕੋਈ ਫਾਇਦਾ ਹੋਇਆ ਨਹੀਂ ਅਤੇ ਨਾ ਹੀ ਹੋਣਾ। ਅਤੇ ਸਾਡੀਆਂ ਜਿਹੜੀਆਂ ਮੂਲ ਪ੍ਰਜਾਤੀਆਂ, ਜਿਵੇਂ ਕਿ ਅਸੀਂ ਇੱਥੇ ਜਾਲ ਦਾ ਰੁੱਖ ਦੇਖਿਆ ਕਿ ਕੁਛ ਜਾਲ ਦੇ ਰੁੱਖ ਬਚੇ ਨੇ, ਜਿਹੜੀ ਮਸਾਂ ਮੇਰੇ ਖਿਆਲ 0.1% ਕਿ ਕਹਿ ਲਈਏ 1 acre 'ਚ ਜਾਂ 2 acre 'ਚ ਮਸਾਂ ਇੱਕ ਅੱਧਾ ਸਾਨੂੰ ਜਾਲ ਦਾ ਦਰਖਤ ਇੱਥੇ ਮਿਲਦਾ। ਸੋ ਦਿਸ ਫੋਰੈਸਟ ਇਜ਼ ਡਾਇੰਗ। ਇਹਦੇ 'ਚ ਇੰਨੀ ਜ਼ਿਆਦਾ ਇਨਵੇਜ਼ਨ ਹੋ ਚੁੱਕੀ ਹੈ ਵਲੈਤੀ ਕਿੱਕਰ ਦੀ, ਸਾਨੂੰ ਨਾ ਇੱਥੇ ਚਿੜੀਆਂ ਦਿਖੀਆਂ, ਨਾ ਕੋਈ ਪੰਛੀ ਦਿਖੇ ਆ, ਅਤੇ ਨਾ ਹੀ ਕੋਈ ਹੋਰ ਇੱਥੇ ਕੋਈ, ਨਾ ਰੈਪਟਾਈਲਸ ਨੇ, ਨਾ ਖਰਗੋਸ਼, ਕੋਈ ਇੱਦਾਂ ਦੀ ਚੀਜ਼ ਸਾਨੂੰ ਨਹੀਂ ਦਿਖੀ। ਪਿਛਲੇ 1.5 ਘੰਟੇ ਤੋਂ ਅਸੀਂ ਇੱਥੇ ਘੁੰਮ ਫਿਰ ਰਹੇ ਹਾਂ। ਕਿਤੇ ਕਿਤੇ ਕੋਈ ਸ਼ਰੱਬਸ ਨੇ, ਜਿਵੇਂ ਕੋਈ ਅੱਕ ਹੈ ਜਾਂ ਇੱਕ ਅੱਧੀ ਕੋਈ ਹੋਰ ਸ਼ਰੱਬ ਹੈ ਜਿਹਦੀ ਕਿ ਸਾਨੂੰ ਆਈਡੈਂਟੀਫਿਕੇਸ਼ਨ ਨਹੀਂ ਹੋ ਪਾਈ, ਪਰ ਐਜ ਸੱਚ ਵੀ ਜਸਟ ਕਲੇਮ ਦਿਸ ਕਿ ਇਹ ਫੋਰੈਸਟ, ਦਿਸ ਇਜ਼ ਡੈਡ ਫੋਰੈਸਟ। ਇਹਦੇ 'ਚ ਕੋਈ ਉੱਗ ਨਹੀਂ ਰਹੀ ਚੀਜ਼, ਅਤੇ ਹੋਰ ਇਹਦੇ 'ਚ ਕਿੱਕਰ ਵੱਧ ਕੇ ਇਹਨੂੰ ਬਰਬਾਦ ਕਰ ਦੇਗੀ। ਅਤੇ ਸੋਮਿਲ ਜੀ, ਤੁਹਾਡਾ ਵੀ ਕੋਈ ਰਿਵਿਊ ਇਹਦੇ ਬਾਰੇ ਕੀ ਕਹਿ ਸਕਦੇ ਹੋ? ਤੋ ਹਮ ਆਏ ਥੇ, ਇਹ ਰਿਕਮੈਂਡ ਕਰੀ ਥੀ ਹਮੇ ਕਿਸੀ ਨੇ ਜਗ੍ਹਾ ਕਿ ਇਹ ਬਹੁਤ ਪੁਰਾਨਾ ਜੰਗਲ ਹੈ ਯਹਾਂ ਕਾ, ਔਰ ਯਹਾਂ ਪੇ ਸ਼ਾਇਦ ਕੁਛ ਪੁਰਾਨੇ ਪੇੜ ਮਿਲ ਜਾਏ, ਔਰ ਹਮੇ ਮਿਲੇ, ਹਮੇ ਬਹੁਤ ਪੁਰਾਨੇ ਪੁਰਾਨੇ ਜਾਲ ਔਰ ਪੀਰੂ ਮਿਲੇ ਯਹਾਂ ਪੇ, ਮਗਰ ਉਨਕੀ ਜੋ ਸੰਖਿਆ ਹੈ ਆਜ ਦਿਖ ਰਹਾ ਹੈ ਕਿ ਬਹੁਤ ਕਮ ਹੋ ਗਈ ਹੈ। ਉਸਕੇ ਆਸ ਪਾਸ ਕੀਕੜ ਨੇ ਆਪਣਾ ਪੂਰਾ ਘਰ ਬਣਾ ਲਿਆ ਹੈ, ਔਰ ਧੀਰੇ ਧੀਰੇ ਐਸੇ ਐਸੇ ਪੈਚਿਸ ਮਿਲ ਰਹੇ ਹੈ ਜ਼ਿਆਦਾਤਰ ਜਹਾਂ ਪੇ ਬਸ ਵਿਲਾਇਤੀ ਕੀਕੜ ਹੋ ਰਹਾ ਹੈ, ਔਰ ਜਹਾਂ ਵਿਲਾਇਤੀ ਕੀਕੜ ਨੇ ਆਪਣਾ ਕਿੰਗਡਮ ਬਣਾ ਲਿਆ ਹੈ, ਵਹਾਂ ਇਹ ਵੀ ਦੇਖਨੇ ਕੋ ਮਿਲਾ ਹੈ ਕਿ ਗਰਾਊਂਡ ਕਵਰ ਇੱਕਦਮ ਕਮ ਹੋ ਗਿਆ ਹੈ, ਮਤਲਬ ਕਿ ਉਸਕੀ ਜੜੋਂ ਸੇ ਮਿੱਟੀ ਮੇਂ ਕੁਛ ਪੋਇਜ਼ਨ ਜਾ ਰਹਾ ਹੈ, ਜਿਸਸੇ ਬਾਕੀ ਜੋ ਬੂਟੀਆਂ ਹੈ ਵੋ ਨਹੀਂ ਉੱਗ ਪਾ ਰਹੀ ਹੈ। ਤੋ ਯੇ ਇੱਕ ਬਹੁਤ ਹਮਨੇ ਇੰਟਰੈਸਟਿੰਗ ਆਬਜ਼ਰਵੇਸ਼ਨ ਦੇਖੀ ਯਹਾਂ ਪੇ। ਔਰ ਦੂਸਰੀ ਚੀਜ਼ ਹਮਨੇ ਦੇਖਾ, ਹਾਂ ਕੁਛ ਇੱਕਾ ਦੁੱਕਾ ਆਂਕੜਾ ਦਿਖਾ ਹੈ, ਇੱਕ ਦੋ ਬੇਰ ਆਂਕ ਦਿਖਾ ਹੈ, ਇੱਕ ਬੇਰ ਹੈ, ਫਿਰ ਔਰ ਦੇਸੀ ਬਬੂਲ ਵੀ ਹੈ, ਦੇਸੀ ਕਿੱਕੜ ਵੀ ਹੈ, ਮਗਰ ਜੈਸਾ ਰਵਨੀਤ ਜੀ ਨੇ ਕਿਹਾ 99% ਇਹ ਜੰਗਲ ਖਤਮ ਹੋ ਚੁੱਕਾ ਹੈ, ਔਰ ਯਹਾਂ ਵਿਲਾਇਤੀ ਕਿੱਕੜ ਪੂਰੀ ਜਗ੍ਹਾ ਫੈਲ ਗਿਆ ਹੈ। ਤਾਂ ਅਸੀਂ ਇਹ ਸੋਚ ਰਹੇ ਸੀ, ਸਾਡੇ ਨਾਲ ਗੁਰਪ੍ਰੀਤ ਨੇ ਜਿਹੜੇ ਕੈਮਰਾ 'ਤੇ ਨੇ, ਇਹ ਕਹਿ ਰਹੇ ਸੀ ਸਾਹਿਬਜ਼ਾਦੇ ਵੀ ਸ਼ਾਇਦ ਜਾਂ ਪੁਰਾਤਨ ਟਾਈਮ ਦੇ ਵਿੱਚ ਸਿੰਘ ਵੀ ਇਸੇ ਜੰਗਲ 'ਚੋਂ ਲੰਘੇ ਹੋਣੇ ਆ, ਉਦੋਂ ਕਿੱਦਾਂ ਦਾ ਹੋਊਗਾ ਗੁਰਪ੍ਰੀਤ ਜੰਗਲ? ਮਤਲਬ ਅੱਜ ਅਸੀਂ ਲੰਘਦੇ ਪਏ ਸੀ, ਸਾਨੂੰ ਬਾਰ ਬਾਰ ਸਾਡੇ ਪੈਰਾਂ ਦੇ ਵਿੱਚ ਕੰਡੇ, ਬੂਟਾਂ ਦੇ ਸੋਲ ਦੇ ਵਿੱਚੋਂ ਦੀ ਕੰਡੇ ਵੱਜਦੇ ਪਏ ਸੀਗੇ, ਅਤੇ ਮੈਂ ਉਹ ਸੋਚਦਾ ਪਿਆ ਸੀ ਵੀ ਪੁਰਾਣੇ ਟਾਈਮ ਦੇ ਵਿੱਚ ਜੰਗਲਾਂ ਦੇ ਵਿੱਚੋਂ ਲੰਘਦੇ ਹੋਣੇ ਆ ਜਦੋਂ, ਜਾਂ ਫਿਰ ਜਦੋਂ ਜੰਗਲਾਂ ਦੇ ਵਿੱਚ ਰਹੇ ਆ, ਉਦੋਂ ਕਿੰਨਾ ਔਖਾ, ਕਿੰਨਾ ਔਖਾਈਆਂ ਦਾ ਸਾਹਮਣਾ ਕਰਨਾ ਪਿਆ ਹੋਊਗਾ। ਪਰ ਨਾਲ ਹੀ ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਉਸ ਟਾਈਮ ਇਹੋ ਜਿਹੇ ਜਿਹੜੇ ਵਲੈਤੀ ਕਿੱਕਰ ਵਰਗੇ ਬੂਟੇ ਨਹੀਂ ਹੋਣੇ ਸਾਰੇ ਹੋਣੇ ਇੱਥੇ, ਜਿਵੇਂ ਸੋਮਿਲ ਜੀ ਦੱਸ ਰਹੇ ਸੀ ਕਿ ਜਿਹੜੀ ਵਲੈਤੀ ਕਿੱਕਰ ਦੇ ਨਾਲ ਸਾਰੀਆਂ ਪੁਰਾਣੀਆਂ ਪ੍ਰਜਾਤੀਆਂ ਇੱਥੇ ਲੁਪਤ ਹੋਈਆਂ, ਅਤੇ ਓਨਲੀ ਕਲਾਈਮੈਕਸ ਸਪੀਸੀਜ਼ ਜਿਹੜੀ ਹੈ ਜਾਲ ਦਾ ਬੂਟਾ ਉਹ ਇੱਥੇ ਬਚਿਆ ਹੋਇਆ, ਅਤੇ ਜਾਲ ਦੇ ਨਾਲ ਕੋਐਗਜ਼ਿਸਟ ਕਰਨ ਵਾਲੇ ਕਿੰਨੇ ਹੀ ਇੱਥੇ ਅਨੇਕਾਂ ਵਰਾਇਟੀਜ਼ ਹੋਣੀਆਂ ਪੁਰਾਣੇ ਟਾਈਮ 'ਚ, ਜਿਹੜੀਆਂ ਕਿ ਅੱਜ ਬਿਲਕੁਲ ਉਹਨਾਂ ਦਾ ਬੀਜ ਨਾਸ਼ ਹੋ ਚੁੱਕਾ ਇੱਥੇ। ਸੋ ਪੰਜਾਬ ਦੇ ਲਈ ਇੱਕ ਬੜੀ ਅਲਾਰਮਿੰਗ ਸਿਚੁਏਸ਼ਨ ਹੈ, ਜਿਹੜੀ ਕਿ ਆਲਰੇਡੀ ਇੱਥੇ ਐਗਜ਼ਿਸਟਿੰਗ ਸੈਕਰਡ ਫੋਰੈਸਟ ਹੈ, ਜੋਗੀ ਪੀਰ ਕਰਕੇ ਜਗ੍ਹਾ ਹੈ, ਅਤੇ ਇੱਥੇ ਲੋਕ ਕੋਈ ਲੱਕੜ ਨਹੀਂ ਤੋੜਦੇ, ਕੋਈ ਮਿੱਟੀ ਨਹੀਂ ਜਾਂਦਾ, ਇੱਥੇ ਕੋਈ ਮਾਫੀਆ ਨਹੀਂ ਕੰਮ ਕਰ ਰਿਹਾ, ਅਤੇ ਉੱਥੇ ਵੀ ਸਾਡੇ ਜੰਗਲਾਂ ਦਾ ਇਹ ਹਾਲ ਹੈ, ਲੈਟ ਅਲੋਨ ਕਿ ਜਿਹੜੇ ਜੰਗਲਾਂ 'ਚ ਮਾਫੀਆ ਜਾਂ ਹੋਰ ਲੱਕੜ ਕੱਟੀ ਜਾ ਰਹੀ ਹੈ,
ਉੱਥੇ ਕੀ ਹਸ਼ਰ ਹੋਇਆ ਹੋਊਗਾ। ਔਰ ਜੋ ਜਾਲ ਵੀ ਹੈ ਹਮਨੇ ਏਕ ਵੀ ਛੋਟਾ ਜਾਲ ਨਹੀਂ ਦੇਖਾ ਕਿ ਜਾਲ ਕਾ ਬੀਜ ਗਿਰਾਓ ਔਰ ਨਯਾ ਪੌਦਾ ਆ ਰਹਾ ਹੋ ਜਾਲ ਕਾ, ਵੋ ਵੀ ਧੀਰੇ ਧੀਰੇ ਉਸਕੀ ਵੋ ਮਰ ਜਾਏਗਾ, ਉਸਕੇ ਬਾਅਦ ਕੀਕੜ ਪੂਰੀ ਜਗ੍ਹਾ। ਸੋ ਉਹਦੀ ਆਫਸਪ੍ਰਿੰਗਸ ਜਾਂ ਅਗਲੀ ਜਨਰੇਸ਼ਨ ਜਾਲ ਦੀ ਇੱਥੇ ਨਹੀਂ ਬਣ ਰਹੀ, ਕਿਉਂਕਿ ਸਿਰਫ ਕਿੱਕਰ ਹੀ ਇੱਥੇ ਇਨਵੇਡ ਕਰ ਰਿਹਾ, ਕਿੱਕਰ ਦੀ ਅਗਲੀ ਜਨਰੇਸ਼ਨ ਬਣ ਰਹੀ ਹੈ। ਜਦੋਂ ਵੀ ਇੱਕ ਜਾਲ ਦਾ ਬੂਟਾ ਮਰਿਆ, ਉਸ ਬਾਅਦ ਉਸ ਜਗ੍ਹਾ ਤੇ ਅਗਲਾ ਜਾਲ ਜਨਮ ਨਹੀਂ ਲਊਗਾ, ਉੱਥੇ ਕਿੱਕਰ ਹੀ ਜਨਮ ਲਊਗੀ। ਸੋ ਇਹੋ ਜਿਹੇ ਹਾਲਾਤ ਅਸੀਂ ਜਿੰਨੇ ਵੀ ਮੇਰਾ ਖਿਆਲ ਅਸੀਂ DFOs ਕੋਲੋਂ ਵੀ ਪੁੱਛ ਰਹੇ ਹਾਂ, ਆਲੇ ਦੁਆਲੇ ਹੋਰ ਸਾਡੇ ਜਿੰਨੇ ਵੀ ਸਪੋਰਟਰਸ ਨੇ ਇੱਕੋ ਸਿੱਖ ਦੇ, ਉਹਨਾਂ ਕੋਲੋਂ ਪੁੱਛ ਰਹੇ ਹਾਂ ਝਿੜੀਆਂ ਕਿੱਥੇ ਨੇ। ਹਰ ਝਿੜੀ 'ਚ ਜਾ ਕੇ ਆਂਸਰ ਇਹ ਮਿਲਦਾ ਵੀ ਵੀਰ ਜੀ ਉੱਥੇ ਸਫੈਦਾ ਅਤੇ ਵਲੈਤੀ ਕਿੱਕਰ ਇਨਵੇਜ਼ਨ ਬਹੁਤ ਜ਼ਿਆਦਾ, ਤੁਸੀਂ ਜਾ ਕੇ ਕੀ ਕਰੋਗੇ, ਕੋਈ ਫਾਇਦਾ ਨਹੀਂ ਹੈ। ਸੋ ਅਸੀਂ ਜੇ ਪੁਰਾਣੀਆਂ ਪ੍ਰਜਾਤੀਆਂ ਦੀ ਸੰਭਾਲ ਕਰਨੀ ਹੈ, ਸਾਨੂੰ ਬੀਜ ਚਾਹੀਦੇ ਨੇ, ਸਾਨੂੰ ਆਈਡੈਂਟੀਫਿਕੇਸ਼ਨ ਚਾਹੀਦੀ ਵੀ ਸਾਡੇ ਪੁਰਾਣੇ ਜੰਗਲਾਂ ਵਿੱਚ ਕੀ ਹੁੰਦਾ ਸੀ, ਜੇ ਅਸੀਂ ਇਹੀ ਨਹੀਂ ਲੱਭ ਸਕਦੇ ਤੇ ਅਸੀਂ ਕੀ ਉਗਾਉਣਾ, ਕਿਹੋ ਜਿਹੇ ਗੁਰੂ ਨਾਨਕ ਸੈਕਰਡ ਫੋਰੈਸਟ ਲਗਾਉਣੇ। ਦੈਟ ਇਜ਼ ਦ ਅਟਮੋਸਟ ਡਿਫੀਕਲਟ ਸਿਚੁਏਸ਼ਨ ਐਂਡ ਵੀ ਨੀਡ ਯੋਰ ਕੋਆਪਰੇਸ਼ਨ ਟੂ ਸੋਲਵ ਦਿਸ ਡਿਜ਼ਾਸਟਰ ਸਿਚੁਏਸ਼ਨ। ਤੁਹਾਡਾ ਸਾਰਿਆਂ ਦਾ ਧੰਨਵਾਦ। ਐਨੀਥਿੰਗ ਐਲਸ ਤੁਸੀਂ ਕੋਈ ਐਡ ਕਰਨਾ? ਗੁਰਪ੍ਰੀਤ, ਤੁਸੀਂ ਸੋਮਿਲ ਜੀ, ਥੈਂਕ ਯੂ ਸੋ ਮਚ ਜੀ, ਵੀ ਲੁੱਕ ਫੋਰਵਰਡ ਟੂ ਯੋਰ ਸਪੋਰਟ। ਥੈਂਕ ਯੂ।